ਭਾਈ ਮੂਵੀ ਬੰਦ ਕਰ ਲਓ ਸਾਰੇ ਜਣੇ ਦੋ ਮਿੰਟ ਹੈਲੋ ਆਹ ਬੰਦ ਕਰੋ ਫੋਨ ਉਹਨਾਂ ਨੂੰ ਆਪਣਾ ਕੰਮ ਕਰ ਰਹੇ ਹਾਂ ਦੋ ਮਿੰਟ ਹੈਲੋ ਫੋਨ ਬੰਦ ਕਰੋ ਭਾਈ ਫੋਨ ਬੰਦ ਕਰ ਦੋ ਮਿੰਟ ਕਾਲੀ ਥਾਰ ਵਾਲੇ ਮੁੰਡਿਆਂ ਨੇ ਇੱਕ ਵਾਰ ਪੁਲਿਸ ਨੂੰ ਵੀ ਭਾਜੜਾ ਪਾ ਦਿੱਤੀਆਂ। ਦੱਸ ਦਈਏ ਕਿ ਪੁਲਿਸ ਨੂੰ ਅੱਧਾ ਘੰਟਾ ਆਪਣੇ ਪਿੱਛੇ ਭਜਾਇਆ ਤੇ ਫਿਰ ਬੜੀ ਮੁਸ਼ਕਲ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ। ਦਰਅਸਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਸੀ, ਪਰ ਇਹਨਾਂ ਨੇ ਰੁਕਣ ਦੀ ਥਾਂ ਪੁਲਿਸ ਦੇ ਉੱਪਰ ਹੀ ਪਹਿਲਾਂ ਤਾਂ ਥਾਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਵੇਂ ਹੀ ਪੁਲਿਸ ਨੇ ਇਹਨਾਂ ਦੇ ਮਗਰ ਆਪਣੀ ਗੱਡੀ ਲਾਈ ਤਾਂ ਇਹਨਾਂ ਦੇ ਵੱਲੋਂ ਅੱਧਾ ਘੰਟਾ ਤੱਕ ਪੁਲਿਸ ਆਪਣੇ ਪਿੱਛੇ ਲਾ ਕੇ ਰੱਖੀ। ਤਾਂ ਬੜੀ ਮੁਸ਼ਕਲ ਦੇ ਨਾਲ ਅੱਗੇ ਜਾ ਕੇ ਪੁਲਿਸ ਨੇ ਦੁਬਾਰਾ ਬੈਰੀਕੇਡਿੰਗ ਕਰਕੇ ਇਹਨਾਂ ਨੂੰ ਕਾਬੂ ਕੀਤਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਕਾਲੀ ਥਾਰ ਦੇ ਸ਼ੀਸ਼ੇ ਵੀ ਕਾਲੇ ਕੀਤੇ ਹੋਏ ਸੀ ਅਤੇ ਨਾ ਹੀ ਇਹਨਾਂ ਮੁੰਡਿਆਂ ਦੇ ਕੋਲ ਕੋਈ ਗੱਡੀ ਦਾ ਕਾਗਜ਼ ਸੀ ਅਤੇ ਨਾ ਹੀ ਕੋਈ ਇਹ ਗੱਡੀ ਦਾ ਸਬੂਤ ਦਿਖਾ ਸਕੇ। ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਦਾ ਮੋਟਾ ਚਲਾਨ ਕੀਤਾ। ਤਾਂ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ, ਜਿੱਥੇ ਕਿ ਕਾਲੀ ਥਾਰ ਸਵਾਰ ਨੌਜਵਾਨਾਂ ਦਾ ਇੱਕ ਵਾਰ ਫਿਰ ਤੋਂ ਕਹਿਰ ਦੇਖਣ ਨੂੰ ਮਿਲਿਆ। ਪੁਲਿਸ ਦੇ ਵੀ ਹੁਕਮਾਂ ਨੂੰ ਇਹਨਾਂ ਨੇ ਟਿੱਚ ਸਮਝਿਆ ਅਤੇ ਪੁਲਿਸ ਨੂੰ ਵੀ ਅੱਧਾ ਘੰਟਾ ਆਪਣੇ ਪਿੱਛੇ ਭਜਾਈ ਰੱਖਿਆ, ਜਿਸ ਤੋਂ ਬਾਅਦ ਪੁਲਿਸ ਨੇ ਬੜੀ ਮੁਸ਼ਕਲ ਦੇ ਨਾਲ ਇਹਨਾਂ ਨੂੰ ਕਾਬੂ ਕੀਤਾ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਨੇ ਕਿਵੇਂ ਇਹਨਾਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢਿਆ। ਜੋ ਨੌਜਵਾਨ ਸੀ ਉਹਨਾਂ ਦੇ ਵੱਲੋਂ ਗੱਡੀ ਰੋਕ ਤਾਂ ਲਈ, ਪਰ ਸ਼ੀਸ਼ਾ ਨਹੀਂ ਸੀ ਖੋਲ੍ਹਿਆ ਜਾ ਰਿਹਾ, ਖਿੜਕੀਆਂ ਨਹੀਂ ਸੀ ਖੋਲ੍ਹੀਆਂ ਜਾ ਰਹੀਆਂ। ਤਾਂ ਪੁਲਿਸ ਨੇ ਡੰਡੇ ਦੇ ਜ਼ੋਰ 'ਤੇ ਇਹਨਾਂ ਨੂੰ ਕਾਬੂ ਕੀਤਾ। ਅਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਕਾਫ਼ੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਮੋਹਾਲੀ ਦੀ ਦੱਸੀ ਜਾ ਰਹੀ ਹੈ, ਜਿੱਥੇ ਕਾਲੀ ਥਾਰ ਸਵਾਰ ਨੌਜਵਾਨਾਂ ਦੇ ਵੱਲੋਂ ਪੁਲਿਸ ਨੂੰ ਭਾਜੜਾ ਪਾ ਕੇ ਰੱਖੀਆਂ। ਭਾਈ ਮੂਵੀ ਬੰਦ ਕਰ ਲਓ ਸਾਰੇ ਜਣੇ ਦੋ ਮਿੰਟ ਹੈਲੋ ਆਹ ਬੰਦ ਕਰੋ ਫੋਨ ਉਹਨਾਂ ਨੂੰ ਆਪਣਾ ਕੰਮ ਕਰ ਰਹੇ ਹਾਂ ਦੋ ਮਿੰਟ ਹੈਲੋ ਫੋਨ ਬੰਦ ਕਰੋ ਭਾਈ ਫੋਨ ਬੰਦ ਕਰ ਦੋ ਮਿੰਟ। ਕਾਲੀ ਥਾਰ ਵਾਲੇ ਮੁੰਡਿਆਂ ਨੇ ਇੱਕ ਵਾਰ ਪੁਲਿਸ ਨੂੰ ਵੀ ਭਾਜੜਾ ਪਾ ਦਿੱਤੀਆਂ। ਦੱਸ ਦਈਏ ਕਿ ਪੁਲਿਸ ਨੂੰ ਅੱਧਾ ਘੰਟਾ ਆਪਣੇ ਪਿੱਛੇ ਭਜਾਇਆ ਅਤੇ ਫਿਰ ਬੜੀ ਮੁਸ਼ਕਲ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ। ਦਰਅਸਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਸੀ, ਪਰ ਇਹਨਾਂ ਨੇ ਰੁਕਣ ਦੀ ਥਾਂ ਪੁਲਿਸ ਦੇ ਉੱਪਰ ਹੀ ਪਹਿਲਾਂ ਤਾਂ ਥਾਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਵੇਂ ਹੀ ਪੁਲਿਸ ਨੇ ਇਹਨਾਂ ਦੇ ਮਗਰ ਆਪਣੀ ਗੱਡੀ ਲਾਈ ਤਾਂ ਇਹਨਾਂ ਦੇ ਵੱਲੋਂ ਅੱਧਾ ਘੰਟਾ ਤੱਕ ਪੁਲਿਸ ਆਪਣੇ ਪਿੱਛੇ ਲਾ ਕੇ ਰੱਖੀ। ਤਾਂ ਬੜੀ ਮੁਸ਼ਕਲ ਦੇ ਨਾਲ ਅੱਗੇ ਜਾ ਕੇ ਪੁਲਿਸ ਨੇ ਦੁਬਾਰਾ
ਬੈਰੀਕੇਡਿੰਗ ਕਰਕੇ ਇਹਨਾਂ ਨੂੰ ਕਾਬੂ ਕੀਤਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਕਾਲੀ ਥਾਰ ਦੇ ਸ਼ੀਸ਼ੇ ਵੀ ਕਾਲੇ ਕੀਤੇ ਹੋਏ ਸੀ ਤੇ ਨਾ ਹੀ ਇਹਨਾਂ ਮੁੰਡਿਆਂ ਦੇ ਕੋਲ ਕੋਈ ਗੱਡੀ ਦਾ ਕਾਗਜ਼ ਸੀ ਅਤੇ ਨਾ ਹੀ ਕੋਈ ਇਹ ਗੱਡੀ ਦਾ ਸਬੂਤ ਦਿਖਾ ਸਕੇ। ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਦਾ ਮੋਟਾ ਚਲਾਨ ਕੀਤਾ ਤਾਂ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ, ਜਿੱਥੇ ਕਿ ਕਾਲੀ ਥਾਰ ਸਵਾਰ ਨੌਜਵਾਨਾਂ ਦਾ ਇੱਕ ਵਾਰ ਫੇਰ ਤੋਂ ਕਹਿਰ ਦੇਖਣ ਨੂੰ ਮਿਲਿਆ। ਪੁਲਿਸ ਦੇ ਵੀ ਹੁਕਮਾਂ ਨੂੰ ਇਹਨਾਂ ਨੇ ਟਿੱਚ ਸਮਝਿਆ ਅਤੇ ਪੁਲਿਸ ਨੂੰ ਵੀ ਅੱਧਾ ਘੰਟਾ ਆਪਣੇ ਪਿੱਛੇ ਭਜਾਈ ਰੱਖਿਆ। ਜਿਸ ਤੋਂ ਬਾਅਦ ਪੁਲਿਸ ਨੇ ਬੜੀ ਮੁਸ਼ਕਲ ਦੇ ਨਾਲ ਇਹਨਾਂ ਨੂੰ ਕਾਬੂ ਕੀਤਾ ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਪੁਲਿਸ ਨੇ ਕਿਵੇਂ ਇਹਨਾਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢਿਆ। ਜੋ ਨੌਜਵਾਨ ਸੀ ਉਹਨਾਂ ਦੇ ਵੱਲੋਂ ਗੱਡੀ ਰੋਕ ਤਾਂ ਲਈ ਪਰ ਸ਼ੀਸ਼ਾ ਨਹੀਂ ਸੀ ਖੋਲ੍ਹਿਆ ਜਾ ਰਿਹਾ, ਖਿੜਕੀਆਂ ਨਹੀਂ ਸੀ ਖੋਲ੍ਹੀਆਂ ਜਾ ਰਹੀਆਂ, ਤਾਂ ਪੁਲਿਸ ਨੇ ਡੰਡੇ ਦੇ ਜ਼ੋਰ 'ਤੇ ਇਹਨਾਂ ਨੂੰ ਕਾਬੂ ਕੀਤਾ। ਅਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਕਾਫ਼ੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਮੋਹਾਲੀ ਦੀ ਦੱਸੀ ਜਾ ਰਹੀ ਹੈ, ਜਿੱਥੇ ਕਾਲੀ ਥਾਰ ਸਵਾਰ ਨੌਜਵਾਨਾਂ ਦੇ ਵੱਲੋਂ ਪੁਲਿਸ ਨੂੰ ਭਾਜੜਾ ਪਾ ਕੇ ਰੱਖੀਆਂ।